हेलो स्टूडेंट, वेलकम टू ऑल। तो स्टूडेंट, अज दे इस टॉपिक दे विच असी ओपन सर्किट ते शॉर्ट सर्किट टेस्ट बारे डिस्कस करांगे। एग्जाम दे विच अक्सर इस दे संबंध विच क्वेश्चन जिहड़ा पूछा जांदा है ओपन सर्किट टेस्ट ते शॉर्ट सर्किट टेस्ट ट्रांसफार्मर दे। तो वीडियो शुरू करने तो पहला अगर तुसी इस चैनल पे नवे हो, अज तक चैनल नू सब्सक्राइब नहीं किया तो प्लीज पहला चैनल नू सब्सक्राइब करो, इसके नाल बेल आइकन नू प्रेस करो ताकि हर इनफॉर्मेटिव वीडियो का नोटिफिकेशन थोड़े तक सब तो पहला पहुंच सके। अगर तुम्हें वीडियो अच्छी लगे तो वीडियो लाइक और शेयर जरूर करना। तो सब तो पहला पॉइंट है इस दे विच कि इस दे विच जिहड़ा किस तरह का जिहड़ा क्वेश्चन है पूछा जाता है। एक तो क्वेश्चन इस दे विच पूछा जाता है कि ओपन सर्किट टेस्ट क्यों किया जाता है। ओपन सर्किट टेस्ट नंबर दो आ गया कि शॉर्ट सर्किट टेस्ट, शॉर्ट सर्किट टेस्ट। ओपन सर्किट टेस्ट दे विच असी पता करते हैं आयरन लॉस शॉर्ट सर्किट टेस्ट दे विच असी पता करते हैं जी कॉपर लॉस। और ट्रांसफार्मर की जड़ी एफिशिएंसी है, ट्रांसफार्मर की जड़ी एफिशिएंसी है मैक्सिमम जिहड़ी एफिशिएंसी है उसकी कंडीशन की होंदी है, उसकी कंडीशन होंदी है कि आयरन लॉस ते कॉपर लॉस। जो आयरन लॉस ते कॉपर लॉस बराबर होन तां ट्रांसफार्मर की जिहड़ी एफिशिएंसी है वह मैक्सिमम एफिशिएंसी होंदी है, मैक्सिमम एफिशिएंसी। हुण असीं इस दी डायग्राम दी हेल्प दे नाल पूरे डिटेल दे विच डिस्कस करांगे और इस दे नाल जिहड़े जिहड़े क्वेश्चन बनणगे ओह भी असीं डिस्कस करांगे। तां सब तों पहलां असीं सर्किट डायग्राम बनाने जी ओपन सर्किट टेस्ट दी और इस दे संबंध विच जिहड़े क्वेश्चन बनणगे क्वेश्चन भी डिस्कस करांगे। असीं ये आ गया साडे कोल जी आटो ट्रांसफार्मर इस दे नाल असीं वोल्ट मीटर कनेक्ट करांगे। उस तो बाद आ गया इत्थे जी एम मीटर, उस तो बाद आ गया साडे कोल इत्थे वॉट मीटर। वॉट मीटर दे नाल साढ़े को इत्थे आ जाएगा ट्रांसफार्मर दी वाइंडिंग
प्राइमरी बाइंडिंग, और इतने आ गए साढ़े कोर और इतने आ जाएगा साढ़े कोल सेकेंडरी बाइंडिंग। सेकेंडरी बाइंडिंग इथे आ जाता साढ़े को लो वोल्टेज और इथे आ जाता साढ़े को हाई वोल्टेज। इस दे विच जिहड़ी हाई वोल्टेज है जो तुसी दिख रहे हो ये ओपन है, इस करके नूं इहने असी कहिंदे आ ओपन सर्किट टेस्ट। ये साढ़े को आ गई प्राइमरी प्राइमरी वाइंडिंग और ये आ गई साढ़े को सेकेंडरी वाइंडिंग। ये आ गए साढ़े को जी वॉट मीटर, वॉट मीटर जिस दे नाल असी वॉट मीटर वॉट मीटर जिस दे नाल असी लॉसेस फाइंड करांगे। ये साडे को आ गया अंपियर मीटर, ये साडे को आ गया वोल्ट मीटर, ये आ गया साडे को अंपियर मीटर और इन्हू असी कहने हैं आटो ट्रांसफार्मर। आटो ट्रांसफार्मर इथे असी दे देने हैं एसी सप्लाई। सब तो पहला पॉइंट है कि जिहड़ा ओपन सर्किट टेस्ट है ये कंडक्ट करते हैं असी लो वोल्टेज साइड पे। तुसी ये आम पेपर विच क्वेश्चन पूछा जाता है कि जिहड़ा ओपन सर्किट टेस्ट है ये परफॉर्म लो वोल्टेज साइड पे परफॉर्म किया जाता है या हाई वोल्टेज साइड पे परफॉर्म किया जाता है। तो ये जिहड़ा तुसी डायग्राम देखो इस दे विच ये साडे को प्राइमरी वाइंडिंग है, ये है लो वोल्टेज। लो वोल्टेज यानी कि इतने नंबर ऑफ टर्न जिहड़ियां घट है, उस सेकेंडरी दे विच जिहड़ियां नंबर ऑफ टर्न है वो ज्यादा, इस करके हो गया हाई वोल्टेज। तो पहला क्वेश्चन ये बनता है कि जिहड़ा ओपन सर्किट टेस्ट है वो परफॉर्म किथे किया जाता है लो वोल्टेज साइड। दूसरा क्वेश्चन है इस दे उपर ये बनता है कि ओपन सर्किट टेस्ट दे विच केड़ी वाइंडिंग जिहड़ी है ओपन रखी जाती है, लो वोल्टेज वाइंडिंग या हाई वोल्टेज वाइंडिंग। तो इस दे विच तुसी दिख सकते हो डायग्राम विच केड़ी वाइंडिंग असी ओपन रखी है हाई वोल्टेज वाइंडिंग। दूसरा पहला पॉइंट थी असी इत्थे नोट कर लैने हैं, पहला पॉइंट इस डायग्राम दे अकॉर्डिंग जिहड़ा पहला पॉइंट है ये ओपन सर्किट जिहड़ा टेस्ट है, ओपन सर्किट टेस्ट ये असी परफॉर्म करने हैं या तुसी कह सकते हो कंडक्ट करने हैं, कंडक्टेड ऑन लो वोल्टेज। लो वोल्टेज साइड विद हाई वोल्टेज साइड इज ओपन। हाई वोल्टेज साइड जड़ी है असी ओपन रखी होंगी है, ते लो वोल्टेज साइड दे विच असी परफॉर्म करने हैं। परफॉर्म किस तरह करांगे, क्योंकि इस दे विच वोल्टेज की जिहड़ी रीडिंग है वो वोल्ट मीटर शो करेगा, करंट की जिहड़ी रीडिंग है वो एमीटर शो करेगा,
ਤੇ ਜਿਹੜੇ ਸਾਡੇ ਕੋਲ ਲੌਸ ਹੈ ਉਹ ਵਾਟ ਮੀਟਰ ਸ਼ੋ ਕਰੇਗਾ। ਉਸ ਤੋਂ ਬਾਅਦ ਦੂਸਰਾ ਪੁਆਇੰਟ ਹੈ ਕਿ ਇਹ ਜਿਹੜਾ ਟੈਸਟ ਹੈ ਇਹ ਪਰਫਾਰਮ ਰੇਟਡ ਵੋਲਟੇਜ ਤੇ ਕਰਦਾ ਹੈ ਜਾਂ ਰੇਟਡ ਕਰੰਟ ਤੇ ਪਰਫਾਰਮ ਕਰਦਾ ਹੈ। ਇਹ ਤੁਸੀਂ ਯਾਦ ਰੱਖਣਾ ਕਿ ਜਿਹੜਾ ਓਪਨ ਸਰਕਟ ਟੈਸਟ ਹੈ ਇਹ ਅਸੀਂ ਪਰਫਾਰਮ ਕਰਦੇ ਹਾਂ ਰੇਟਡ ਵੋਲਟੇਜ ਦੇ ਉੱਪਰ, ਰੇਟਡ ਵੋਲਟੇਜ ਦੇ ਉੱਪਰ ਇਹਨੂੰ ਅਸੀਂ ਪਰਫਾਰਮ ਕਰਨੇ ਹੈ ਰੇਟਡ ਵੋਲਟੇਜ ਦੇ ਉੱਪਰ, ਕਿਉਂਕਿ ਸੈਕੰਡਰੀ ਸਾਈਡ ਜਿਹੜੀ ਹੈ ਸਾਡੇ ਕੋਲ ਓਪਨ ਹੁੰਦੀ ਹੈ, ਇਸ ਦੇ ਵਿੱਚ ਕੋਈ ਵੀ ਜਿਹੜਾ ਲੋਡ ਹੈ ਕਨੈਕਟ ਨਹੀਂ ਕੀਤਾ ਜਾਂਦਾ, ਔਰ ਲੋਡ ਨਾ ਕਨੈਕਟ ਕਰਨ ਦੇ ਨਾਲ ਜਿਹੜਾ ਚ ਆਈ ਨਾਟ ਕਰੰਟ ਹੈ, ਯਾਨੀ ਕਿ ਇਸਦੇ ਵਿੱਚ ਜਿਹੜਾ ਕਰੰਟ ਹੈ ਉਹ ਫਲੋ ਨਹੀਂ ਹੁੰਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਆਈ ਨਾਟ ਕਰੰਟ। ਔਰ ਇਸ ਦੇ ਕਾਰਨ ਜਿਹੜੀ ਅਸੀਂ ਵੋਲਟੇਜ ਹੈ ਉਹ ਰੇਟਡ ਵੋਲਟੇਜ ਲੈਂਦੇ ਹਾਂ। ਰੇਟਡ ਵੋਲਟੇਜ ਮੀਨਸ ਕਿ ਅਗਰ ਅਸੀਂ 230 ਵੋਲਟੇਜ ਦੀ ਸਪਲਾਈ ਯੂਜ਼ ਕਰੇ ਕਰਨੇ ਹੈ ਤੇ ਇਹਨੂੰ ਅਸੀਂ 230 ਵੋਲਟ ਸਪਲਾਈ ਦੇਵਾਂਗੇ ਟਰਾਂਸਫਾਰਮਰ ਨੂੰ, ਤੇ ਜਿਹੜੀ ਸੈਕੰਡਰੀ ਸਾਈਡ ਹੈ ਉਹਦੀ ਨੰਬਰ ਆਫ ਟਰਨ ਜ਼ਿਆਦਾ, ਯਾਨੀ ਕਿ ਹਾਈ ਵੋਲਟੇਜ ਨੂੰ ਅਸੀਂ ਓਪਨ ਰੱਖਾਂਗੇ, ਜਿਸ ਦੇ ਵਿੱਚ ਕੀ ਹੋਏਗਾ ਇਸ ਦੇ ਵਿੱਚ ਕਰੰਟ ਫਲੋ ਨਹੀਂ ਹੋਣਾ ਹੈ ਕਿਉਂਕਿ ਲੋਡ ਕਨੈਕਟ ਨਹੀਂ ਹੈ, ਤੇ ਕਰੰਟ ਨਾ ਫਲੋ ਹੋਣ ਦੇ ਕਾਰਨ ਇਸ ਦੇ ਵਿੱਚ ਜਿਹੜੇ ਕਾਪਰ ਲੋਸਿਸ ਹੈ ਉਹ ਨੈਗਲੀਜੀਬਲ ਹੋਣਗੇ, ਤੇ ਇਹ ਜਿਹੜਾ ਵਾਟ ਮੀਟਰ ਹੈ ਇਹ ਸਾਨੂੰ ਜਿਹੜੀ ਰੀਡਿੰਗ ਦੇ ਦੇਗਾ ਆਇਰਨ ਲੋਸ ਦੀ। ਤੋਂ ਆਇਰਨ ਲੋਸ ਜਿਹੜਾ ਅਸੀਂ ਕੈਲਕੂਲੇਟ ਕਰ ਸਕਦੇ ਹਾਂ। ਤੇ ਇਸ ਦੇ ਨਾਲ ਇੱਕ ਪੁਆਇੰਟ ਹੋਰ ਇਸ ਦੇ ਨਾਲ ਕੁਐਸਚਨ ਬਣਦਾ ਹੈ ਜਿਸ ਦੇ ਵਿੱਚ ਆਮ ਪੁੱਛਿਆ ਜਾਂਦਾ ਹੈ ਕਿ ਜਿਹੜਾ ਅਸੀਂ ਵਾਟ ਮੀਟਰ ਯੂਜ਼ ਕਰਦੇ ਹਾਂ ਇਸ ਦੇ ਵਿੱਚ ਉਹ ਵਾਟ ਮੀਟਰ ਹਾਈ ਵਾਟੇਜ ਵਾਲਾ ਯੂਜ਼ ਕਰਦੇ ਹਾਂ ਜਾਂ ਲੋ ਪਾਵਰ ਵਾਲਾ ਯੂਜ਼ ਕਰਦੇ ਹਾਂ। ਤੋਂ ਇਸ ਦਾ ਜਿਹੜਾ ਆਨਸਰ ਆ ਜਾਏਗਾ ਵੀ ਇਸ ਦੇ ਵਿੱਚ ਅਸੀਂ ਲੋ ਪਾਵਰ ਵਾਟ ਮੀਟਰ ਇਜ਼ ਯੂਜ਼ਡ, ਇਸ ਦੇ ਵਿੱਚ ਅਸੀਂ ਲੋ ਪਾਵਰ ਵਾਲਾ ਜਿਹੜਾ ਵਾਟ ਮੀਟਰ ਯੂਜ਼ ਕਰਦੇ ਹਾਂ ਕਿਉਂਕਿ ਇਸ ਦੇ ਵਿੱਚ ਕਰੰਟ ਦੀ ਜਿਹੜੀ ਮਾਤਰਾ ਹੈ ਉਹ ਬਿਲਕੁਲ ਘੱਟ ਹੁੰਦੀ ਹੈ, ਇਸ ਕਰਕੇ ਇਸ ਦੀ ਜਿਹੜੀ ਰੇਂਜ ਹੈ ਉਹ ਅਸੀਂ ਲੋ ਪਾਵਰ ਵਾਟ ਮੀਟਰ ਜਿਹੜਾ ਅਸੀਂ ਯੂਜ਼ ਕਰਦੇ ਹਾਂ ਜਿਹਦੀ ਰੀਡਿੰਗ ਜਿਹੜੀ ਹੈ ਉਹ, ਯਾਨੀ ਤੁਸੀਂ ਇਸ ਦੀ ਰੇਂਜ ਕਹਿ ਸਕਦੇ ਹੋ, ਰੇਂਜ ਜਿਹੜੀ ਹੈ ਬਿਲਕੁਲ ਲੋ ਹੁੰਦੀ ਹੈ, 2 ਔਰ 3 ਵਾਟ ਦੇ ਵਿੱਚ ਅਸੀਂ ਇਹਨੂੰ ਯੂਜ਼ ਕਰਦੇ ਹਾਂ। ਔਰ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਨੈਕਸਟ ਜਿਹੜਾ ਸਾਡੇ ਕੋਲ ਦੂਸਰਾ ਪੁਆਇੰਟ ਹੈ ਸ਼ਾਰਟ ਸਰਕਟ ਟੈਸਟ। ਸ਼ਾਰਟ ਸਰਕਟ ਟੈਸਟ ਇਸ ਦੀ ਵੀ ਪਹਿਲਾਂ ਅਸੀਂ ਡਾਇਗਰਾਮ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਸੇਮ ਹੀ ਡਾਇਗਰਾਮ ਆ ਜਾਏਗੀ, ਇਸ ਦੇ ਵਿੱਚ ਆ ਜਾਏਗਾ ਸਾਡੇ ਕੋਲ ਆਟੋ ਟ੍ਰਾਂਸਫਾਰਮਰ ਨੂੰ ਅਸੀਂ ਏਸੀ ਸਪਲਾਈ ਦੇਵਾਂਗੇ। ਉਸ ਤੋਂ ਬਾਅਦ ਅਸੀਂ ਇੱਥੇ ਲਗਾਵਾਂਗੇ ਵੋਲਟ ਮੀਟਰ ਪੈਰਲਲ ਦੇ ਵਿੱਚ। ਉਸ ਤੋਂ ਬਾਅਦ ਅਸੀਂ ਲਗਾਵਾਂਗੇ ਐਮਪੀਅਰ ਮੀਟਰ। ਉਸ ਤੋਂ ਬਾਅਦ ਅਸੀਂ ਲਗਾਵਾਂਗੇ ਜੀ ਵਾਟ ਮੀਟਰ। ਔਰ ਵਾਟ ਮੀਟਰ ਦੇ ਬਾਅਦ ਆ ਜਾਏਗੀ ਸਾਡੇ ਕੋਲ ਟ੍ਰਾਂਸਫਾਰਮਰ ਦੀ ਪ੍ਰਾਇਮਰੀ ਵਾਇੰਡਿੰਗ। ਇਹ ਆ ਗਿਆ ਸਾਡੇ ਕੋਲ ਕੋਰ। ਔਰ ਇਹ ਆ ਗਈ ਦੀ ਸੈਕੰਡਰੀ ਵਾਇੰਡਿੰਗ। ਔਰ ਇੱਥੇ ਅਸੀਂ ਜਿਹੜੀ ਸੈਕੰਡਰੀ ਵਾਇੰਡਿੰਗ ਹੈ, ਸੈਕੰਡਰੀ ਵਾਇੰਡਿੰਗ ਨੂੰ ਅਸੀਂ ਕਰਾਂਗੇ ਸ਼ਾਰਟ। ਇਹਨੂੰ ਅਸੀਂ ਸ਼ਾਰਟ ਕਰਾਂਗੇ ਥਿਕ ਵਾਇਰ ਦੇ ਨਾਲ। ਥਿਕ ਵਾਇਰ ਦੇ ਨਾਲ ਇਹਨੂੰ ਅਸੀਂ ਕਰ ਦਾਂਗੇ ਇੱਥੇ ਸ਼ਾਰਟ।
ਸ਼ਾਰਟ ਕਰ ਦਾਂਗੇ। ਹੁਣ ਇਹਦਾ ਸੇਮ ਹੀ ਹੈ ਜੋ ਅਸੀਂ ਪਹਿਲਾਂ ਕੀਤਾ ਕਿ ਇਹ ਸਾਡੇ ਕੋਲ ਆ ਗਈ ਏਸੀ ਸਪਲਾਈ, ਇਹ ਸਾਡੇ ਕੋਲ ਆ ਗਿਆ ਜੀ ਆਟੋ ਟ੍ਰਾਂਸਫਾਰਮਰ, ਇਹ ਸਾਡੇ ਕੋਲ ਆ ਗਿਆ ਵੋਲਟ ਮੀਟਰ, ਇਹ ਆ ਗਿਆ ਸਾਡੇ ਕੋਲ ਅੰਪੀਅਰ ਮੀਟਰ, ਇਹ ਆ ਗਿਆ ਸਾਡੇ ਕੋਲ ਵਾਟ ਮੀਟਰ, ਇਹ ਟ੍ਰਾਂਸਫਾਰਮਰ ਦੀ ਆ ਗਈ ਪ੍ਰਾਇਮਰੀ ਵਾਇੰਡਿੰਗ, ਇਹ ਟ੍ਰਾਂਸਫਾਰਮਰ ਦੀ ਆ ਗਈ ਸੈਕੰਡਰੀ ਵਾਇੰਡਿੰਗ, ਇਹ ਆ ਗਿਆ ਸਾਡੇ ਕੋਲ ਹਾਈ ਵੋਲਟੇਜ, ਇਹ ਆ ਗਿਆ ਸਾਡੇ ਕੋਲ ਲੋ ਵੋਲਟੇਜ। ਹੁਣ ਇਸ ਦੇ ਵਿੱਚ ਕਿਹੜੇ ਕਿਹੜੇ ਪੁਆਇੰਟ ਸਾਨੂੰ ਨੋਟ ਕਰਨੇ ਚਾਹੀਦੇ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਇਸ ਦੇ ਵਿੱਚ ਕਿ ਜਿਹੜਾ ਸ਼ਾਰਟ ਸਰਕਟ ਟੈਸਟ ਹੈ ਉਹ ਪਰਫਾਰਮ ਕੀਤਾ ਜਾਂਦਾ ਹੈ ਹਾਈ ਵੋਲਟੇਜ ਉੱਪਰ, ਸ਼ਾਰਟ ਸਰਕਟ ਟੈਸਟ ਕੰਡਕਟਡ ਜਾਂ ਪਰਫਾਰਮਡ, ਪਰਫਾਰਮ ਵੀ ਲਿਖ ਸਕਦੇ ਹੋ ਜਾਂ ਤੁਸੀਂ ਕੰਡਕਟਡ ਲਿਖ ਸਕਦੇ ਹੋ, ਪਰਫਾਰਮ ਔਨ ਹਾਈ ਵੋਲਟੇਜ। ਇਹ ਦੇਖੋ ਇਹ ਸਾਡੇ ਕੋਲ ਹਾਈ ਵੋਲਟੇਜ ਹੈ, ਹਾਈ ਵੋਲਟੇਜ ਵਾਈਂਡਿੰਗ, ਹਾਈ ਵੋਲਟੇਜ ਵਾਈਂਡਿੰਗ ਵੀ ਕਹਿ ਸਕਦੇ ਹੋ ਜਾਂ ਤੁਸੀਂ ਕਹਿ ਸਕਦੇ ਹੋ ਹਾਈ ਵੋਲਟੇਜ। ਇਸ ਦੇ ਅਸੀਂ ਪਰਫਾਰਮ ਕਰਾਂਗੇ ਜਿਸ ਦੇ ਵਿੱਚ ਵਾਟ ਮੀਟਰ ਹੈ, ਵਾਟ ਮੀਟਰ ਦੇ ਸਾਡੇ ਕੋਲ ਚਾਰ ਟਰਮੀਨਲ ਹੁੰਦੇ ਹੈ। ਇਸ ਦੇ ਵਿੱਚ ਇੱਕ ਸਾਡੇ ਕੋਲ ਕਰੰਟ ਕੋਇਲ ਹੁੰਦੀ ਹੈ ਜਿਹੜੀ ਕਿ ਸੀਰੀਜ਼ ਦੇ ਵਿੱਚ ਲੱਗੀ ਹੁੰਦੀ ਹੈ, ਔਰ ਇੱਕ ਸਾਡੇ ਕੋਲ ਹੁੰਦੀ ਹੈ ਪ੍ਰੈਸ਼ਰ ਕੋਇਲ, ਪ੍ਰੈਸ਼ਰ ਕੋਇਲ ਜਿਹੜੀ ਉਹ ਪੈਰਲਲ ਦੇ ਵਿੱਚ ਲੱਗੀ ਹੁੰਦੀ ਹੈ ਤੇ ਉਹਨੂੰ ਅਸੀਂ ਕਹਿੰਦੇ ਹਾਂ ਵਾਟ ਮੀਟਰ। ਐਮ ਮੀਟਰ ਦੇ ਨਾਲ ਅਸੀਂ ਕਰੰਟ ਮੇਜ਼ਰ ਕਰਦੇ ਹਾਂ, ਵੀ ਦੇ ਨਾਲ ਅਸੀਂ ਵੋਲਟੇਜ ਮੇਜ਼ਰ ਕਰਦੇ ਹਾਂ। ਤੋ ਸ਼ਾਰਟ ਸਰਕਟ ਜਿਹੜਾ ਟੈਸਟ ਹੈ ਉਹ ਪਰਫਾਰਮ ਕੀਤਾ ਜਾਂਦਾ ਹੈ ਹਾਈ ਵੋਲਟੇਜ ਸਾਈਡ, ਹਾਈ ਵੋਲਟੇਜ ਸਾਈਡ ਐਂਡ ਲੋ ਵੋਲਟੇਜ ਸਾਈਡ ਇਜ ਸ਼ਾਰਟ ਸਰਕਟ, ਉਹਨੂੰ ਸ਼ਾਰਟ ਸਰਕਟ ਕੀਤਾ ਜਾਂਦਾ ਹੈ ਵਿਦ ਏ ਥਿਕ ਵਾਇਰ, ਵਿਦ ਏ ਥਿਕ ਵਾਇਰ ਦੇ ਨਾਲ ਇਹਨੂੰ ਸ਼ਾਰਟ ਕੀਤਾ ਜਾਂਦਾ ਹੈ। ਪਹਿਲਾ ਪੁਆਇੰਟ ਨਹੀਂ ਹੈ ਯਾਦ ਰੱਖਣਾ ਕਿ ਜਿਹੜਾ ਸ਼ਾਰਟ ਸਰਕਟ ਟੈਸਟ ਹੈ ਉਹ ਪਰਫਾਰਮ ਕਿੱਥੇ ਕੀਤਾ ਜਾਂਦਾ ਹੈ, ਹਾਈ ਵੋਲਟੇਜ ਸਾਈਡ। ਕਿਸ ਸਾਈਡ ਜਿਹੜੀ ਵਾਈਂਡਿੰਗ ਹੈ ਉਹ ਸ਼ਾਰਟ ਕੀਤੀ ਜਾਂਦੀ ਹੈ, ਉਹ ਸ਼ਾਰਟ ਕੀਤੀ ਜਾਂਦੀ ਹੈ ਲੋ ਵੋਲਟੇਜ ਵਾਈਂਡਿੰਗ। ਇਹਦੇ ਵਿੱਚ ਅਸੀਂ ਨੰਬਰ ਆਫ ਟਰਨ ਜਿਹੜੀ ਹੈ ਘੱਟ ਲੈਂਦੇ ਹਾਂ। ਉਸ ਤੋਂ ਬਾਅਦ ਨੰਬਰ 2 ਤੇ ਸਾਡੇ ਕੋਲ ਪੁਆਇੰਟ ਆਉਂਦਾ ਹੈ ਕਿ ਇਹਨੂੰ ਅਸੀਂ ਪਰਫਾਰਮ ਰੇਟਡ ਵੋਲਟੇਜ ਦੇ ਕਰਦੇ ਹਾਂ ਜਾਂ ਰੇਟਡ ਕਰੰਟ ਦੇ ਕਰਦੇ ਹਾਂ। ਹੁਣ ਜਿਹੜਾ ਓਪਨ ਸਰਕਟ ਟੈਸਟ ਸੀ ਉਹ ਅਸੀਂ ਕੀਤਾ ਸੀ ਰੇਟਡ ਵੋਲਟੇਜ ਦੇ ਉੱਪਰ, ਤੇ ਇਹਨੂੰ ਅਸੀਂ ਪਰਫਾਰਮ ਕਰਾਂਗੇ ਰੇਟਡ ਕਰੰਟ ਦੇ ਉੱਪਰ, ਰੇਟਡ ਰੇਟਡ ਕਰੰਟ ਦੇ ਅਸੀਂ ਇਹਨੂੰ ਪਰਫਾਰਮ ਕਰਾਂਗੇ, ਤਾਂ ਹੀ ਸਾਡੇ ਕੋਲ ਜਿਹੜੀ ਹੈ ਕਾਪਰ ਲਾਸ ਜਿਹੜੀ ਹੈ ਰੇਟਡ ਰੀਡਿੰਗ ਜਿਹੜੀ ਹੈ ਆਏਗੀ। ਉਸ ਤੋਂ ਬਾਅਦ ਨੰਬਰ 3 ਦੇ ਹੈ ਇਹਦਾ ਪੁਆਇੰਟ ਯਾਦ ਰੱਖਣ ਵਾਸਤੇ ਕਿ ਜਿਹੜੀ ਵੋਲਟੇਜ ਹੈ ਉਹ ਅਸੀਂ ਰਿਡਿਊਸ ਕਰਨੇ ਆ, ਘਟਾਉਂਦੇ ਆ, ਰਿਡਿਊਸਿੰਗ ਵੋਲਟੇਜ ਇਸ ਅਪਲਾਈਡ ਡਿਊਰਿੰਗ ਸ਼ਾਰਟ ਸਰਕਟ, ਕਿਉਂਕਿ ਜਿਹੜੀ ਵੋਲਟੇਜ ਹੈ ਨਾ ਵੋਲਟੇਜ ਅਸੀਂ ਇਸ ਦੇ ਵਿੱਚ ਰਿਡਿਊਸ ਕਰਾਂਗੇ। ਇਹ ਜਿਹੜਾ ਸਾਡੇ ਕੋਲ ਆਟੋ ਟ੍ਰਾਂਸਫਾਰਮਰ ਹੁੰਦਾ ਹੈ, ਆਟੋ ਟ੍ਰਾਂਸਫਾਰਮਰ ਦਾ ਕੰਮ ਹੀ ਹੁੰਦਾ ਹੈ ਕਿ ਅਸੀਂ ਵੋਲਟੇਜ ਨੂੰ ਇੱਥੋਂ ਇਨਕਰੀਜ਼ ਡਿਕਰੀਜ਼ ਕਰ ਸਕਦੇ ਹਾਂ।
तो वोल्टेज नू असें की करांगे, डिक्रीज करांगे, रिड्यूस करांगे जदों असी टेस्ट परफॉर्म करना है, क्योंकि जदों असी सॉरी सेकेंडरी साइड नू जदों असी शॉर्ट करना है तो इस विच करंट जड़ा वो ज्यादा फ्लो यानी कि हैवी जड़ा करंट है वो फ्लो होंदा है। तो अगर असी फुल रेटेड वोल्टेज नू सप्लाई दे दांगे ਤੇ ਇੱਥੇ ਜਿਹੜੀ ਕਰੰਟ ਦੀ ਵੈਲਿਊ ਜਿਹੜੀ ਹੈ ਉਹ ਜ਼ਿਆਦਾ ਹੋ ਜਾਏਗੀ, ਸਾਡਾ ਜਿਹੜਾ ਟਰਾਂਸਫਾਰਮਰ ਹੈ ਉਹ ਸੜ ਵੀ ਸਕਦਾ ਹੈ। ਇਸ ਕਰਕੇ ਅਸੀਂ ਜਿਹੜੀ ਵੋਲਟੇਜ ਹੈ ਉਹ ਵੋਲਟੇਜ ਜਿਹੜੀ ਹੈ ਰਿਡਿਊਸ ਕਰਨੇ ਹੈ, ਇਤੋਂ ਕੰਟਰੋਲ ਕਰਦੇ ਹਾਂ ਇਹਨੂੰ ਆਟੋ ਟਰਾਂਸਫਾਰਮਰ ਦੇ ਨਾਲ ਵੋਲਟੇਜ ਜਿਹੜੀ ਅਸੀਂ ਘੱਟ ਦਿੰਨੇ ਆ, ਔਰ ਵੋਲਟੇਜ ਘੱਟ ਦੇ ਨਾਲ ਇਸ ਦੇ ਵਿੱਚ ਜਿਹੜਾ ਕਰੰਟ ਹੈ ਕਰੰਟ ਜਿਹੜਾ ਘੱਟ ਫਲੋ ਹੋਏਗਾ। ਤੋਂ ਰੇਟਡ ਵੋਲਟੇਜ ਜਦੋਂ ਅਸੀਂ ਸਪਲਾਈ ਕਰਾਂਗੇ ਤੇ ਰੇਟਡ ਵੋਲਟੇਜ ਜਦੋਂ ਅਸੀਂ ਇਹਦੇ ਵਿੱਚ ਇਹ ਜਿਹੜੀ ਹੈ ਸਾਡੇ ਕੋਲ ਸੈਕੰਡਰੀ ਸਾਈਡ ਜਦੋਂ ਸ਼ਾਰਟ ਸਰਕਟ ਹੋ ਜਾਏਗੀ ਤੇ ਇਸ ਦੇ ਵਿੱਚ ਜਿਹੜਾ ਕਰੰਟ ਹੈ ਉਹ ਫਲੋ ਕਰੇਗਾ, ਔਰ ਕਰੰਟ ਜਦੋਂ ਇਸ ਦੇ ਵਿੱਚ ਫਲੋ ਕਰੇਗਾ ਇਹ ਸਾਡੇ ਕੋਲ ਜਿਹੜਾ ਸੈਕੰਡਰੀ ਪ੍ਰਾਇਮਰੀ ਸਾਈਡ ਜਿਹੜਾ ਕਰੰਟ ਹੈ ਉਸ ਜਿਹੜੀ ਰੀਡਿੰਗ ਹੈ ਉਹ ਸਾਡੇ ਕੋਲ ਆ ਜਾਏਗੀ, ਕਿਉਂਕਿ ਓਪਨ ਸਰਕਟ ਦੇ ਵਿੱਚ ਸਾਡੇ ਕੋਲ ਕਰੰਟ ਜਿਹੜਾ ਫਲੋ ਨਹੀਂ ਸੀ ਹੋਇਆ ਓਪਨ ਸਰਕਟ ਦੇ ਕਾਰਨ। ਇਸ ਕਾਰਨ ਉੱਥੇ ਜਿਹੜੀ ਕਰੰਟ ਦੀ ਵੈਲਿਊ ਜਿਹੜੀ ਹੈ ਉਹ ਨੈਗਲੀਜੀਬਲ ਹੀ, ਔਰ ਇਸ ਦੇ ਵਿੱਚ ਵੋਲਟੇਜ ਰਿਡਿਊਸ ਹੋਣ ਕਰਕੇ ਜਿਹੜੇ ਆਇਰਨ ਲਾਸ ਦੀ ਜਿਹੜੀ ਵੈਲਿਊ ਹੈ ਉਹ ਘਟ ਜਾਏਗੀ, ਤੇ ਜਿਹੜੀ ਕਾਪਰ ਲਾਸ ਦੀ ਜਿਹੜੀ ਵੈਲਿਊ ਹੈ ਉਹ ਇਸ ਦੇ ਵਿੱਚ ਮੇਜ਼ਰ ਕਰ ਲੇਗਾ ਵਾਟ ਮੀਟਰ, ਤੇ ਵਾਟ ਮੀਟਰ ਦੀ ਹੈਲਪ ਦੇ ਨਾਲ ਅਸੀਂ ਜਿਹੜੇ ਕਾਪਰ ਲਾਸ ਹੈ ਉਹ ਫਾਈਂਡ ਕਰ ਸਕਦੇ ਹਾਂ। ਔਰ ਇਸ ਦੇ ਵਿੱਚ ਜਿਹੜਾ ਇੱਕ ਹੋਰ ਪੁਆਇੰਟ ਪੁੱਛਿਆ ਜਾਂਦਾ ਹੈ ਕਿ ਇਸ ਦੇ ਵਿੱਚ ਜਿਹੜਾ ਅਸੀਂ ਵਾਟ ਮੀਟਰ ਯੂਜ਼ ਕਰਦੇ ਹਾਂ ਉਹ ਹਾਈ ਰੇਟਿੰਗ ਦਾ ਯੂਜ਼ ਕਰਦੇ ਹਾਂ ਜਾਂ ਲੋ ਰੇਟਿੰਗ ਦਾ, ਕਿਉਂਕਿ ਇਸ ਦੇ ਵਿੱਚ ਸ਼ਾਰਟ ਸਰਕਟ ਦੇ ਵਿੱਚ ਕਰੰਟ ਫਲੋ ਹੋਣ ਦੇ ਕਾਰਨ ਅਸੀਂ ਹਾਈ ਪਾਵਰ ਵਾਟ ਮੀਟਰ ਇਜ਼ ਯੂਜ਼ਡ ਫੋਰ ਸ਼ਾਰਟ ਸਰਕਟ ਟੈਸਟ। ਤੋਂ ਇਸ ਦੇ ਵਿੱਚ ਜਿਹੜੇ ਅਸੀਂ ਵਾਟ ਮੀਟਰ ਹੈ ਵਾਟ ਮੀਟਰ ਦੀ ਜਿਹੜੀ ਰੇਟਿੰਗ ਹੈ ਹਾਈ ਵਾਟ ਮੀਟਰ ਯੂਜ਼ ਕਰਾਂਗੇ, ਕਿਉਂਕਿ ਇਸ ਦੇ ਵਿੱਚ ਜਿਹੜਾ ਕਰੰਟ ਹੈ ਉਹ ਫਲੋ ਜ਼ਿਆਦਾ ਹੁੰਦਾ ਹੈ। ਇਸ ਕਰਕੇ ਇਹਦੀ ਜਿਹੜੀ ਰੇਟਿੰਗ ਹੈ ਉਹ ਹਾਈ ਵਾਟ ਦੀ ਜਿਹੜੀ ਹੈ ਹੋਣੀ ਚਾਹੀਦੀ ਹੈ। ਤੋਂ ਇਹ ਜਿਹੜੇ ਅਸੀਂ ਪੁਆਇੰਟ ਜਿਹੜੇ ਆ ਡਿਸਕਸ ਕੀਤੇ ਹੈ, ਇੱਕ ਵਾਰੀ ਮੈਂ ਫਿਰ ਪੁਆਇੰਟ ਰਿਪੀਟ ਕਰ ਦਿੰਦਾ। ਸਭ ਤੋਂ ਪਹਿਲਾਂ ਅਸੀਂ ਗੱਲ ਕੀਤੀ ਹੈ ਓਪਨ ਸਰਕਟ ਟੈਸਟ, ਤੇ ਜਿਹੜਾ ਓਪਨ ਸਰਕਟ ਟੈਸਟ ਹੈ ਉਸਦੀ ਤੁਸੀਂ ਡਾਇਗ੍ਰਾਮ ਇਹ ਦੇਖ ਸਕਦੇ ਹੋ, ਜਿਸ ਦੇ ਵਿੱਚ ਇਹ ਜਿਹੜਾ ਟੈਸਟ ਹੈ ਇਹ ਪਰਫਾਰਮ ਕੀਤਾ ਜਾਂਦਾ ਹੈ ਲੋ ਵੋਲਟੇਜ ਸਾਈਡ, ਜਿਸ ਸਾਈਡ ਤੇ ਸਾਡੇ ਕੋਲ ਇਹ ਸਾਰਾ ਐਮ ਮੀਟਰ ਵੋਲਟ ਮੀਟਰ ਵਾਟ ਮੀਟਰ ਆਟੋ ਟ੍ਰਾਂਸਫਾਰਮਰ ਇਹ ਜਿਹੜਾ ਕਨੈਕਟ ਕੀਤਾ ਹੁੰਦਾ ਹੈ, ਇਸ ਦੀ ਹੈਲਪ ਦੇ ਨਾਲ ਹੀ ਅਸੀਂ ਜਿਹੜੇ ਲੋਸਿਸ ਹੈ ਫਾਈਂਡ ਕਰਦੇ ਹਾਂ। ਇਸ ਕਰਕੇ ਜਿਹੜਾ ਓਪਨ ਸਰਕਟ ਟੈਸਟ ਹੈ ਉਹ ਜਿਹੜਾ ਪਰਫਾਰਮ ਕਰਦੇ ਹਾਂ ਅਸੀਂ ਲੋ ਵੋਲਟੇਜ ਵਾਈਂਡਿੰਗ ਜਾਂ ਲੋ ਵੋਲਟੇਜ ਸਾਈਡ, ਤੇ ਇਸ ਦੇ ਵਿੱਚ ਜਿਹੜੀ ਓਪਨ ਸਾਈਡ ਰੱਖਦੇ ਹਾਂ ਉਹ ਅਸੀਂ ਰੱਖਦੇ ਹਾਂ ਹਾਈ ਵੋਲਟੇਜ ਸਾਈਡ। ਦੂਸਰਾ ਇਹ ਜਿਹੜਾ ਟੈਸਟ ਹੈ ਇਹ ਅਸੀਂ ਰੇਟਡ ਵੋਲਟੇਜ ਦੇ ਯਾਨੀ ਕਿ ਫੁੱਲ ਵੋਲਟੇਜ ਅਸੀਂ ਇਸ ਦੇ ਵਿੱਚ ਸਪਲਾਈ ਕਰਦੇ ਹਾਂ, ਜਿਹਦੇ ਵਿੱਚ ਸ਼ਾਰਟ ਸਰਕਟ ਦੇ ਵਿੱਚ ਅਸੀਂ ਜਿਹੜੀ ਰੇਟਡ ਵੋਲਟੇਜ ਨਹੀਂ ਵੋਲਟੇਜ ਨੂੰ ਅਸੀਂ ਰਿਡਿਊਸ ਯਾਨੀ ਕਿ ਵੋਲਟੇਜ ਨੂੰ ਘਟਾ ਕੇ ਦਿੰਦੇ ਹਾਂ। ਔਰ ਇਸ ਦੇ ਵਿੱਚ ਜਿਹੜਾ ਅਸੀਂ ਵਾਟ ਮੀਟਰ ਯੂਜ਼ ਕਰਦੇ ਹਾਂ ਉਹ ਲੋ ਰੇਂਜ ਦਾ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਕੀਤਾ ਸ਼ਾਰਟ ਸਰਕਟ ਟੈਸਟ, ਤੇ ਸ਼ਾਰਟ ਸਰਕਟ ਟੈਸਟ ਦੇ ਵਿੱਚ ਡਾਇਗ੍ਰਾਮ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਜਿਹੜਾ ਟੈਸਟ ਜਿਹੜਾ ਪਰਫਾਰਮ ਕੀਤਾ ਜਾਂਦਾ ਹੈ ਉਹ ਹਾਈ ਵੋਲਟੇਜ ਸਾਈਡ, ਇਹ ਅਕਸਰ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਜਿਹੜਾ ਸ਼ਾਰਟ ਸਰਕਟ ਟੈਸਟ ਹੈ ਉਹ ਕਿਸ ਵਾਈਂਡਿੰਗ ਤੇ ਪਰਫਾਰਮ ਕੀਤਾ ਜਾਂਦਾ ਹੈ, ਹਾਈ ਵੋਲਟੇਜ ਸਾਈਡ ਜਾਂ ਲੋ ਵੋਲਟੇਜ ਸਾਈਡ। ਤੇ ਜਦੋਂ ਪਰਫਾਰਮ ਦੀ ਗੱਲ ਆਉਂਦੀ ਹੈ ਤੇ ਉੱਥੇ ਅਸੀਂ ਲਿਖਾਂਗੇ ਹਾਈ ਵੋਲਟੇਜ ਸਾਈਡ। ਅਗਰ ਪੁੱਛਿਆ ਜਾਂਦਾ ਹੈ ਕਿ ਸ਼ਾਰਟ ਜਿਹੜੀ ਵਾਈਂਡਿੰਗ ਹੈ ਉਹ ਕਿਹੜੀ ਕੀਤੀ ਜਾਂਦੀ ਹੈ, ਉਹ ਕੀਤੀ ਜਾਂਦੀ ਹੈ ਐਲਵੀ ਯਾਨੀ ਕਿ ਲੋ ਵੋਲਟੇਜ ਸਾਈਡ, ਔਰ ਇਹ ਜਿਹੜਾ ਟੈਸਟ ਜਿਹੜਾ ਪਰਫਾਰਮ ਕੀਤਾ ਜਾਂਦਾ ਹੈ ਰੇਟਡ ਕਰੰਟ ਦੇ ਉੱਪਰ, ਰੇਟਡ ਕਰੰਟ ਦੇ ਉੱਪਰ ਇਹ ਸਪਲਾਈ ਜਿਹੜਾ ਟੈਸਟ ਹੈ ਪਰਫਾਰਮ ਕੀਤਾ ਜਾਂਦਾ ਹੈ। ਔਰ ਡਿਊਰਿੰਗ ਜਦੋਂ ਅਸੀਂ ਇਹ ਪ੍ਰੈਕਟੀਕਲ ਇਹ ਪਰਫਾਰਮ ਕਰਦੇ ਹਾਂ ਰਿਡਿਊਸਿੰਗ ਦਾ ਵੋਲਟੇਜ, ਜਿਹੜੀ ਅਸੀਂ ਵੋਲਟੇਜ ਅਪਲਾਈ ਕਰਨੇ ਆ ਇਸ ਵੋਲਟੇਜ ਨੂੰ ਅਸੀਂ
रिड्यूस करने हैं, क्योंकि शॉर्ट सर्किट है और जेड़ा शॉर्ट सर्किट वास्ते असीं थिक वायर यूज करते हैं। और नंबर चार है, इस दे विच जेड़ा असीं वाट मीटर यूज करते हैं वो हाई रेंज दा वाट मीटर जेड़ा यूज करते हैं। तो अगर तुहानूं वीडियो अच्छी लगी तो वीडियो नूं लाइक और शेयर जरूर करना। तो नेक्स्ट पार्ट असीं अगली वीडियो विच डिस्कस करांगे। धन्यवाद। जय हिंद।